ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਮੇਰੇ ਵੱਲੋਂ ਸਭ ਤੋਂ ਪਹਿਲਾਂ ਤੇ ਸਾਰੇ ਵੀਰ ਭਰਾਵਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅਸੀਂ ਚੱਲੇ ਅੱਜ ਉਧਮਪੁਰਾ ਗੁੱਡੀਆਂ ਲੈਣ। ਸਭ ਤੋਂ ਪਹਿਲਾਂ ਗੁੱਡੀਆਂ ਵਿਖਾਵਾਂਗੇ, ਫਿਰ ਆਪਾਂ 6 ਫੁੱਟ ਦੇ ਗੁੱਡੇ ਲੈਣੇ ਜਿਹੜੇ ਖਰੀਦਣੇ। ਆਪਾਂ 3 ਡਿਜ਼ਾਈਨ ਖਰੀਦੇ, ਬੜੇ ਵਧੀਆ ਸਿਲੈਕਟ ਕੀਤੇ, ਉਹ ਆਪਾਂ ਲੈ ਗਏ ਆਵਾਂਗੇ, ਉਹ ਆਪਾਂ ਲੈਣ ਚੱਲੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਠੀਕ ਹੈ? ਤੇ ਕੱਲ੍ਹ ਆਪਾਂ ਦਿਖਾਵਾਂਗੇ ਪੂਰਾ ਪ੍ਰੋਪਰ ਲੋਹੜੀ ਦਾ ਸਟੈਸ਼, ਠੀਕ ਹੈ? ਤੇ ਹੁਣ ਆਪਾਂ ਲੈ ਆਉਂਦੇ ਹਾਂ ਗੁੱਡੀਆਂ, ਤੇ ਚਲੋ ਫਿਰ ਚੱਲੀਏ ਫਿਰ ਦੀ ਚੱਲੀਏ। ਗੁੱਡੇ ਫੜ ਲੈ ਜੇ, ਅੱਗੇ ਚੱਲ ਗਿਆ ਜੀ ਚੋਣੇ ਫਿਰ ਗੱਲ। ਉਹ ਗਲੀ ਇੰਨੀ ਭੀੜੀ, ਗੁੱਡੇ ਵੱਡੇ ਵੱਡੇ ਲੈਣ ਦੇ, ਕਹਿੰਦੇ ਪੈਦਲ ਲੈ ਕੇ ਜਾਓ ਵੇਲਾ, ਮੋਟਰਸਾਈਕਲ ਤੇ ਜਿੱਤ ਆਈ ਤੇ ਜਾਣ ਪੈਦਲ ਦੇ ਆਈ ਗੁੱਡੇ ਕਰਕੇ ਵੇਖ ਲੋ। ਉਤਾਰਾ ਤੋਂ ਧਿਆਨ ਨਾ, ਤੂੰ ਚੁੱਪ ਚੁੱਪ ਚੌਂਕ ਲੇਟ ਆ। ਲੋ ਜੀ ਆਪਣੀ ਗਲੀ ਚ ਪਹੁੰਚ ਗਏ ਜੇ, ਬਸ ਗਲੀ ਦਾ ਇੱਕ ਮੋੜ ਰਹਿ ਗਿਆ ਘਰੇ, ਮਹਾ ਪਹੁੰਚੇ ਜੇ ਗੁਰੂ। ਸੋ ਫਾਈਨਲੀ ਗਾਈਸ ਗੁੱਡੇ ਆ ਗਏ ਜੀ ਸਾਡੇ ਘਰ, ਠੀਕ ਹੈ? ਅੱਧੀ ਗੁੱਡੀ ਹੋਏ ਅੰਦਰ ਵੀ ਪਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ। ਚੱਲ ਮਣੀ ਲੈ ਜਾ ਅੰਦਰ, ਡਿਜ਼ਾਈਨ ਕੱਲੋ ਖਾੜੇ ਆ। ਆਹੋ ਕੱਲ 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 ਡਿਜ਼ਾਈਨ ਕੱਲੋ ਖਾਵਾਂਗੇ। ਉਹ ਪਈ ਜੀ ਗੁੱਡੀ, ਦੋ ਮਿੰਟ ਹੋ ਗਏ ਘਾ ਦੀ ਅੰਦਰ ਘੁਮਾਵੇ ਉਹ ਘਾ, ਦੋ ਮਿੰਟ ਅੱਧੀ ਗੁੱਡੀ ਆ ਜੇ ਡਬਲ ਦਿੱਲੇ ਵਾਲਾ। ਆਹੋ ਕੱਲ ਵਿਖਾਵਾਂਗੇ, ਕੱਲ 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 ਉਹ ਹਾਂ ਹਾਂ ਹਾਂਜੀ ਸਤਿ ਸ੍ਰੀ ਅਕਾਲ ਜੀ ਮਿੱਤਰੋ, ਅੱਜ ਹੈਗੀ ਜੇ 13 ਤਰੀਕ, ਪਹਿਲਾ ਮਹੀਨਾ 2024, ਤੇ ਅੱਜ ਹੈਗਾ ਜੇ ਲੋਹੜੀ ਵਾਲਾ ਦਿਨ। ਤੇ ਵੈਸੇ ਤੇ ਨੈਟ ਉੱਤੇ ਯਾਰ ਹਵਾ ਲਿਖੀ ਨਹੀਂ ਸੀ, ਵੈਸੇ ਹਵਾ ਬਿਲਕੁਲ ਕਹਿੰਦੇ ਡੈਡ ਹੈਗੀ ਆ, ਪਰ ਗੁੱਡੀਆਂ ਜੇ ਹਿਸਾਬ ਨਾਲ ਆਰਡਰੀਆਂ ਨਾ, ਤੇ ਕਹਿੰਦੇ ਨਾਨ ਦੀ ਪੂਰਾ ਸਿਰਾ ਲੱਗਾ ਪਿਆ, ਠੀਕ ਆ? ਧੁੰਦ ਹੈਗੀ ਆ, ਗੁੱਡੀਆਂ ਤੁਹਾਨੂੰ ਵਿਖਣੀਆਂ ਨਹੀਂ ਆ, ਪਰ ਅਸੀਂ ਡੋਣ ਲੱਗੇ ਪਹਿਲੀ ਗੁੱਟੀ ਗੁੱਡੀ, ਠੀਕ ਆ? ਤੇ ਅਨਬੋਕਸ ਕਰ ਦਿਓ ਫਿਰ, ਅਨਬੋਕਸਿੰਗ ਲਓ ਜੀ। ਗੱਟੂ ਦੀ ਅਨਬੋਕਸਿੰਗ ਚੈੱਕ ਕਰੋ, ਮੋਨੋਫਿਲ ਦਾ ਪਹਿਲਾ ਗੱਟੂ ਲੋਹੜੀ ਵਾਲੇ ਦਿਨ ਦਾ। ਤੇ ਆਹ ਵੇਖੋ ਆਹ ਗੁੱਡੀ ਹੁਣੇ ਲੁੱਟ ਘੇੜੇ ਜੇ, ਇੱਕ ਆਹ ਪਈ ਜੇ। ਮਣੀ ਆਇਆ ਓਏ, ਟੁੱਟ ਗਿਆ
ਨਹੀਂ ਥੋੜਾ ਚਿੱਟਾ ਹੈਗਾ ਵਾ ਮਾੜੀ ਜੀ ਹੋਰ ਆਵੇ ਤੇ ਸਵੇਰ ਦੇ ਚੜੇ ਗੁੱਡੀਆਂ ਨੂੰ ਪਾਲੀ ਜੀ ਮੇਰੇ ਨਿਆਣੇ ਬੜੇ ਗੁੱਡਾ ਕਿਹੜਾ ਵੱਡਿਆ ਆਪਣਾ ਗੁੱਡਾ ਗਾਇਬ ਹੋ ਗਿਆ ਆਪਣੀ ਡੋਰ ਅੜ ਗਈ ਟੈਂਕੀ ਨਾਲ ਸਾਹਮਣੇ ਗੈਪ ਨਾ ਲਈ ਗੋਲਡਨ ਵਾਲੀ ਟੈਂਕੀ ਨਾਲ ਉਹ ਗੁੱਡਾ ਆਇਆ ਜੀ ਉਹ ਗੁੱਡਾ ਆ ਗਿਆ ਫੜੋ ਚੰਗਾ ਕਿੱਥੇ ਗੁੱਡਾ ਤੇ ਆ ਗਿਆ ਉਧਰ ਟੈਂਕੀ ਜਿਹੜੀ ਟੈਂਕੀ ਤੇ ਡੋਰ ਪੇਚਾ ਲੱਗਾ ਹੀ ਮੇਰਾ ਪਰ ਗੁੱਡਾ ਮੈਂ ਢਿੱਲ ਨਹੀਂ ਛੱਡਣ ਦਿਆ ਭਲਾ ਕਿਉਂ ਉਹ ਗਿਆ ਹੀ ਉਹਦਾ ਵੱਡਿਆ ਗਈ ਮਿੱਤਰੋ ਸੱਤ ਅੱਠ ਗੁੱਡੇ ਵੜਤੇ ਗੁੱਡਾ ਸਾਡਾ ਵਿਖਰ ਨੀ ਦਿਆ ਇੱਧਰ ਚੈੱਕ ਕਰਾ ਗੁੱਡਾ ਨੀ ਵਿਖਣ ਦਿਆ ਸਿਰਫ ਡੋਰ ਹੀ ਦੇ ਨੇ ਨਾਲ ਹੀ ਵੱਡਿਆ ਜਾਂਦਾ ਅਗਲੇ ਦਾ ਕੁਛ ਨਹੀਂ ਕਹਿ ਸਕਦਾ ਧੁੰਦ ਕਰਕੇ ਧੁੱਪ ਸੂਰਜ ਦੇਵਤਾ ਆ ਜਾਓ ਹਾਂਜੀ ਸਤਿ ਸ਼੍ਰੀ ਅਕਾਲ ਜੀ ਮਿੱਤਰੋ ਫਿਰ ਤੋਂ ਹਾਜ਼ਰ ਹੋ ਗਏ ਹਾਂ ਤੇ ਹੁਣ ਨਹਾ ਧੋ ਲਿਆ ਸੀ ਤੇ ਸੋਚਿਆ ਚਲੋ ਗੁਰੂ ਘਰ ਮੱਥਾ ਟੇਕ ਆਇਆ ਮੱਥਾ ਟੇਕ ਆਈਏ ਦਰਬਾਰ ਸਾਹਿਬ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਉਸ ਤੋਂ ਬਾਅਦ ਲੋਹੜੀ ਦਾ ਸਟੈਚ ਤੇ ਵੀਡੀਓ ਦੇ ਲਾਸਟ ਤੱਕ ਬਣਿਓ ਯਾਰ ਬਹੁਤ ਘੈਂਟ ਬਲੌਗ ਆ ਇੱਦਾਂ ਠੀਕ ਆ ਹਵਾ ਚਲੋ ਵੈਸੇ ਨੈਟ ਤੇ ਹੈ ਤੇ ਨਹੀਂ ਸੀ ਪਰ ਚੱਲਣ ਦੇ ਵਿੱਚ ਚੱਲਦੀ ਹੈ ਗੁੱਡੀ ਡਾਈ ਆ ਬੜੀਆਂ ਵੱਡੀਆਂ ਗੁੱਡੀਆਂ ਹਜੇ ਹੋਰ ਡੋਣੀ ਆ ਆ ਜਾ ਕਰੋ ਮਿੱਤਰਾਂ ਕੋ ਲੋ ਜੀ ਉਹਨੂੰ ਫੜਾ ਦੇ ਕਿਰਤ ਨੂੰ ਫੜਾ ਦੇ ਕਿਰਤ ਨੂੰ ਫੜਾ ਦੇ ਰਾਸਤੇ ਚ ਗੁੱਡੀ ਲੁੱਟਦੀ ਪਹਿਲਾਂ ਫੜ ਆਜੋ ਇਹ ਬੜੀਆਂ ਲੁੱਟਣੀਆਂ ਏ ਜਾਂ ਜਾਂਦੇ ਗੁਰਦਾਰੇ ਮੱਥਾ ਤੇ ਟੇਕ ਆਏ ਆ ਹੁਣ ਗੁੱਡੀ ਡੋਣ ਲੱਗੇ ਆ ਗਿਆ ਕੋਈ ਹੁਣ ਉੱਡ ਲੱਗ ਗਈ ਗੁੱਡੀ ਗੁੱਡੀ ਜਾ ਕੇ ਮੜੀ ਕੇਰਾ ਕਿੱਥੇ ਆ ਕੀ ਚਲੋ ਤੁਸੀਂ ਇੱਧਰ ਘਮਾਓ ਜਾਓ ਤੋ ਕੋ ਵੀ ਲੱਗ ਗਈ ਆ ਤੂੰ ਨੰਡਾ ਤੇ ਗੁੱਡੀ ਕਿੱਥੇ ਹੈ ਪਿੱਛੇ ਨਾ ਰਿਹਾ ਬਾ
ਕੈਨੇਡਾ ਥੱਲੋ ਫੜ ਲੈ ਗਏ। ਚਲੋ ਜੀ, ਮਣੀ ਨੇ ਪਾ ਕੇ ਤਲਾਵਾਂ ਤੇ ਡਾਤਾ ਜੀ ਗੁੱਡਾ। ਮਣੀ ਕਿੰਨਾ ਵੇਚਾ ਲਾਉਣਾ ਯਾਰ, ਕਿੰਨਾ ਵੇਚਾ ਲਾਉਣਾ? ਵਾਹ ਗੁੱਡਾ ਫੜੋ ਓਏ, ਮਾਂ ਦੇ ਜਾਲ ਚੱਲ ਸਿੱਧਾ ਹੀ ਉਹਦੇ ਘਰੇ ਲਾ ਲਈ ਬੂਹਾ ਖੋਲ ਕੇ ਲੈ ਜਾ ਅੰਦਰੋਂ। ਮਣੀ ਕਿੰਨਾ ਲਾਉਣਾ ਹਰ ਵੇਚਾ? ਚਿੱਟੀ ਗੁੱਡੀ ਲੱਗਣਾ, ਉਹ ਚਿੱਟੀ ਗੁੱਡੀ ਲਮਕ ਗਈ। ਮਣੀ ਵੱਢਣੀ ਓ, ਮਣੀ ਵੱਢਣੀ ਓਏ, ਪੇਚਾ ਚੈੱਕ ਕਰ ਜੇ ਸ਼ਨੱਕਾ। ਕਿੱਦਾਂ ਨਾ ਲੱਗਾ ਯੂਵੀ ਨਾ ਲਾ ਦੇ ਹਰ ਲਾ ਦੇ ਹਰੀ ਗੁੱਡੀ ਨਾ ਲੱਗਾ ਲੱਗਾ ਜੇ ਪੇਚਾ ਲੱਗਾ ਲੱਗਾ ਡੋਰ ਲਾ ਡੋਰ ਲਾਈ ਜਾ ਲਾਈ ਜਾ ਲਾਈ ਜਾ ਲਾਈ ਜਾ ਲਾਈ ਜਾ ਡੋਰ ਡੋਰ ਦੇਈ ਜਾ ਉਹ ਘਰੇ ਨੀ ਉਹ ਖਿੱਚਣਾ ਲਾ ਡੋਰ ਲਾ ਪੇਚਾ ਕਰ ਡੋਰ ਦੇਈ ਜਾ ਥੱਲੇ ਕਰਕੇ ਚੱਲ ਲੋ ਜੀ ਮਿੱਤਰੋ, ਹੁਣ ਆਪਾਂ ਬਣਾਉਣ ਲੱਗੇ ਸਟੈਸ਼ ਵਲੋਗ, ਜਿੱਦਾਂ ਕਿ ਆਪਾਂ ਤੁਹਾਨੂੰ ਕਿਹਾ ਸੀ। ਲਿਆ ਵੀ ਦੀਪ ਵੱਡੇ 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 ਉਹਦੇ ਉੱਪਰ ਬੱਲਾਂ ਹੋ ਗਏ ਛੇ ਤਾਂ ਵੀ ਆਪਣੇ ਜਿਹੜੇ ਰਾਤੀ ਕਸ਼ਟ ਕਰਕੇ ਲੈਂਦੇ ਸੀ। ਧਿਆਨ ਨਾਲ ਪੜ ਲਓ ਜੀ, ਲੋ ਜੀ ਮਿੱਤਰੋ ਫਾਈਨਲੀ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਪਣਾ ਗੁੱਡੀਆਂ ਦਾ ਸਟੈਸ਼ ਤੇ ਹਾਂਜੀ ਮਿੱਤਰੋ ਸਟੈਸ਼ ਕਿੱਥੇ ਤੁਹਾਡਾ? ਚਲੋ ਫਿਰ ਬਸ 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 ਲੋ ਜੀ ਮਿੱਤਰੋ ਆਹ ਹੈਗਾ ਜੀ ਆਪਣਾ ਲੋਹੜੀ ਦਾ ਸਟੈਸ਼ ਠੀਕ ਹੈ ਸਾਰਾ। ਆਹ ਆਪਣੇ ਹੈਗੇ ਛੇ ਤਾਂ ਵੀ ਤਿੰਨ ਗੁੱਡੇ ਠੀਕ ਹੈ, ਇਹ ਤਿੰਨ ਹੀ ਲਿਆ ਪਾਏ ਆਪਾਂ ਕਿਉਂਕਿ ਭੀੜ ਬਹੁਤ ਜ਼ਿਆਦਾ ਸੀ ਉੱਥੇ ਠੀਕ ਹੈ। ਅਤੇ ਬਾਕੀ ਆਪਣੇ ਆ ਸਾਰੇ ਡਿਜ਼ਾਇਨਦਾਰ ਜਿੰਨੇ ਪਾਕਿਸਤਾਨੀ ਸਭ, ਮਤਲਬ ਕਿ ਘੱਟੋ ਘੰਟ 6-7 ਹਜ਼ਾਰ ਦਾ ਸਟੈਸ਼ ਹੈਗਾ ਵਾ ਠੀਕ ਹੈ। ਅਤੇ ਕਿ ਓਏ ਕੀ ਤੇਰਾ ਨਾਮ?
ਮੈਂ ਕਿਹਾ ਹੁਣ ਫਿਰ ਕੀ ਕਰੀਏ, ਫਿਰ ਡਈ ਹੁਣ ਗੁੱਡੀ, ਫਿਰ ਛੋਟੀ ਗੁੱਡੀ ਡਈ ਸਾਰੀ ਹਨਾ। ਚਲੋ ਫਿਰ ਡਾਨੇ ਆ ਗਾਈਸ, ਜਿਹੜੇ ਆਉਣਗੇ ਆਪਣੇ ਛੇਤ ਆ ਉਹ ਆਪਾਂ ਡਾਵਾਂਗੇ ਕੱਲ, ਕਿਉਂ ਬਿਕੋਜ਼ ਕੀ ਹਵਾ ਬਹੁਤ ਜ਼ਿਆਦਾ ਘੱਟ ਹੈ ਯਾਰ ਹਜੇ ਫਿਲਹਾਲ ਤੇ, ਠੀਕ ਹੈ। ਅਤੇ ਬਾਕੀ ਸਕੈਚ ਤੁਹਾਨੂੰ ਕਿੱਦਾਂ ਦਾ ਲੱਗਾ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਅਤੇ ਚਲੋ ਹੁਣ ਅੱਗੇ ਆਪਾਂ ਗੁੱਡੀ ਡਾਣ ਲੱਗੇ ਹੁਣ। ਓ ਹੈਲੋ, ਆ ਗਈ ਹੋਇਆ ਭਲਾ, ਕਿਹੜਾ ਤਰੀਕਾ ਹੋਇਆ ਭਲਾ, ਨਹੀਂ ਆ ਗਈ ਤਰੀਕਾ ਭਲਾ ਤੁਹਾਡਾ। ਅੱਛਾ ਤੇ ਮੈਨੂੰ ਤੁਹਾਨੂੰ ਕੀ ਰਹਿੰਦਾ ਸੀ, ਸਾਡੀ ਜੇ ਵੱਡੀ ਗਈ ਤੇ ਸਾਡੀ ਤੇ ਇੱਥੋਂ ਚੱਲ ਜਾਣੀ ਆ। ਪਹਿਲਾਂ ਮੰਮਾ ਪੇਚਾ ਲਾ ਤੇ ਗਲਤ ਜਾ, ਉਹਨੂੰ ਫੜਾ ਦੇ, ਉਹ ਪੇਚਾ ਤੋੜਦਾ ਜਲਦੀ ਕੀ ਫਾਇਦਾ ਇਹਦਾ। ਉਹਨੇ ਤੈਨੂੰ ਚੁੱਕਣਾ ਮਣੀ, ਚੁੱਕਣ ਨਾ ਦੀ ਇਹਨੂੰ, ਉੱਤੇ ਰੱਖ ਦੇ ਮਣੀ, ਉੱਤੇ ਰੱਖ ਘਮੇਰੀ ਖਵਾ ਦੇ, ਉੱਤੇ ਰੱਖ ਘਮੇਰੀ ਖਵਾ ਦੇ, ਰੁਕ ਜਾ ਦੋ ਮਿੰਟ ਯਾਰ, ਉੱਤੇ ਰੱਖ ਇੱਦੀ ਘਮੇਰੇ ਮਣੀ ਘਮੇਰੀ ਖਵਾ ਦੇ। ਡੋਰ ਛੱਡ, ਡੋਰ ਛੱਡ, ਡੋਰ ਛੱਡ, ਡੋਰ ਛੱਡ, ਡੋਰ ਛੱਡ, ਡੋਰ ਛੱਡ। ਲੋ ਜੀ ਮਿੱਤਰੋ, ਲੋਹੜੀ ਦਾ ਦਿਨ ਤੁਹਾਨੂੰ ਕਿੱਦਾਂ ਦਾ ਲੱਗਾ, ਠੀਕ ਹੈ। ਸਾਡਾ ਤੇ ਬਹੁਤ ਘੈਂਟ ਗਿਆ ਯਾਰ, ਅਸੀਂ ਗੁਰੂ ਘਰ ਵੀ ਗਏ, ਠੀਕ ਹੈ, ਬਾਕੀ ਬਹੁਤ ਮਤਲਬ ਵਧੀਆ ਯਾਰ। ਤੁਹਾਡਾ ਕਿੱਦਾਂ ਦਾ ਗਿਆ, ਤੁਸੀਂ ਵੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਹਾਂਜੀ ਮਿੱਤਰੋ, ਤੁਹਾਡਾ ਕੱਲ ਹੈਗੀ ਜੀ ਮਾਘੀ, ਕਿੰਨੀ ਸਪੀਡ ਹੈਗੀ ਆ, 8 ਕਿਲੋਮੀਟਰ ਕੱਲ, ਜਿੰਨੇ ਗੁੱਡੇ ਸਟੈਚ ਦੇ ਬਾਹਰ ਵਿਖਾਏ ਨਾ ਤੁਹਾਨੂੰ, ਮੇਨ ਹੈਗੇ ਜੀ ਆਪਣੇ ਛੇ ਤਾਂ ਵੀ, ਠੀਕ ਹੈ, ਉਹ ਆਪਾਂ ਕੱਲ ਉਡਾਵਾਂਗੇ, ਕਿਉਂਕਿ ਪਿਛਲੇ ਵੀ ਲੋਹੜੀ ਤੇ ਨਹੀਂ ਉੱਡੇ, ਮਾਘੀ ਤੇ ਡੈ ਤਿਆਰ ਕੇ ਵੀ ਮਾਘੀ ਤੇ ਉੱਡਣਗੇ। ਤੇ ਫਿਰ ਚੱਲੀਏ ਫਿਰ ਬਾਹਰ, ਚਲੋ ਜੀ ਬਾਲੀਏ ਪੁੱਗਾ ਪੱਗਾ ਬਾਲੀਏ ਤੇ ਗੀਤ ਗਾਵਾਂਗੇ ਲੋਹੜੀ ਦਾ, ਹਲੇ ਵੀ ਇੱਕ ਕਲਿੱਪ ਹੈਗਾ ਵੇਖ ਕੇ ਜਾਇਓ ਹਜੇ ਵੀ। ਆਹੋ ਚਲੋ ਫਿਰ, ਬਾਏ, ਹੈਲੋ, ਬਾਏ ਬਾਏ।